इस साइड तो भी ना थोड़े थोड़े देर ना हल्के दे करना है, ट्रिमिंग ही करना जरा। भाई ना सारा ध्यान नाल सारियां छिट्टां पै गईयां ने। भाई तबीयत नहीं ठीक, सॉरी। पूरा तेज ही चलता रहा ना भाई। हाँ वो नहीं रहता थोड़ा। चलो कोई नहीं, लड़ाई सी मेरे भरा। की गल है जी, कैंची थोड़ी बड़ी चुप रही है। भाई भैन तुहानू अगे भी रिक्वेस्ट की है, सारियां थुक्कां मेरे मूँह ते आ रही ने भाई जान, भैन तो जरा सीम होंदे ने। भैन तबीयत नहीं ठीक हैगी ओहदी वजह तो जरा सॉरी माजरत। जल्दी कर दो यार भाई, तंग हो रही। ध्यान ना जरा मेरा भरा। अच्छा जी। भाई जान भाई जी भाई ਮੰਨਿਆ ਤੁਹਾਡੀ ਤਬੀਅਤ ਨਹੀਂ ਠੀਕ, ਨਾਲ ਦਿਆਂ ਨੂੰ ਤੰਗ ਨਹੀਂ ਕਰੀਦਾ ਹੁੰਦਾ। ਬਰਾਏ ਮਿਹਰਬਾਨੀ ਮੂੰਹ ਦੇ ਅੱਗੇ ਹੱਥ ਰੱਖ ਲਓ। ਤੁਸੀਂ ਇਹ ਕੀ ਤਰੀਕਾ ਕਾਰ ਹੈ? ਤੁਸੀਂ ਕਟਿੰਗ ਕਰਾ ਰਹੇ ਹੋ, ਮੈਂ ਵੀ ਕਟਿੰਗ ਕਰਾ ਰਿਹਾ। ਹੱਦ ਹੋ ਗਈ ਵੈਸੇ। ਭੈਣ ਅਚਾਨਕ ਤਬੀयत ਖਰਾਬ ਹੋਈ, ਮੈਂ ਕੁਝ ਜਾਣ ਕੇ ਤੇ ਨਹੀਂ ਕੀਤਾ। ਮੈਂ ਤੇ ਨਹੀਂ ਨਾ ਤੁਹਾਡੀ ਅਚਾਨਕ ਤਬੀਅਤ ਖਰਾਬ। ਗਲਾ ਦੇਖੋ ਬੋਲਿਆ ਨਹੀਂ ਜਾ ਰਿਹਾ, ਜ਼ੁਕਾਮ ਹੋ ਗਿਆ ਇੱਕਦਮ ਹੀ। ਤੇ ਫਿਰ ਕਟਿੰਗ ਨਹੀਂ ਸੀ ਕਰਾਣੀ, ਡਾਕਟਰ ਕੋਲ ਚੱਲ ਜਾਣਾ ਸੀ, ਗਲੇ ਦਾ ਇਲਾਜ ਕਰਾ ਲੈਣਾ ਸੀ ਪਹਿਲੇ। ਇਹ ਜਰਾਸੀਮ ਬੜੇ ਖਤਰਨਾਕ ਹੁੰਦੇ ਨੇ, ਅਗਲੇ ਨੂੰ ਬਿਮਾਰੀ ਲੱਗ ਜਾਂਦੀ ਹੈ ਨਾਲ ਹੀ। ਡਾਕਟਰ ਕੋਲ ਨਹੀਂ ਜਾ ਰਹੇ ਭੈਣ ਬਸ। ਬਾਰਾਂ ਨੂੰ ਹੁਣ ਤਿਆਰ ਮੇਰਾ ਭਰਾ ਕਰੀ ਜ਼ਰਾ। ਓਏ ਭਾਈ ਉਹ ਤੈਨੂੰ ਕਿਹੜੀ ਜ਼ੁਬਾਨ ਸਮਝ ਆਉਂਦੀ ਯਾਰ? ਉਹ ਕੋ ਸਮਝ ਆਉਂਦੀ ਤੈਨੂੰ ਕਿ ਨਹੀਂ? यार विकी साहब है, कैसा बदतमीज आदमी यार। भाई जल्दी कर दो, डॉक्टर को जाना है। ऐसी कुर्सी बदल दो यार। तीसरी इंजेक्शन ने मेरे मुंह ते मार दी यार। जुकाम लग जाना, सानू भी कोई बीमार हो जाना यार। ਇੰਨੀ ਨਫ਼ਰਤ ਚੰਗੀ ਨਹੀਂ ਹੁੰਦੀ ਭੈਣ, ਮੇਰੀ ਤਬੀयत ਨਹੀਂ ਠੀਕ ਹੈਗੀ। ਤੁਸੀਂ ਪਤਾ ਨਹੀਂ ਕਿਹੜੇ ਬੰਦੇ ਹੋ। ਨਫ਼ਰਤ ਮੈਂ ਕਦੋਂ ਕਰ ਰਿਹਾ ਭਾਜੀ? ਮਾਸਕ ਮੰਗਾ ਲਓ, ਉਹ ਲਾ ਲਓ ਜੇ ਤੁਹਾਨੂੰ ਪਤਾ ਤੁਹਾਡੀ ਤਬੀਅਤ ਨਹੀਂ। ਅਚਾਨਕ ਭੈਣ ਹੋਈ ਹੈ, ਗਲਾ ਦੇਖੋ ਪੱਕ ਗਿਆ ਮੇਰਾ, ਸੀਨਾ ਦੇਖੋ। ਗਲਾ ਮੈਂ ਕਿੱਥੋਂ ਵੇ ਕਰਾਂ? ਗਲਾ ਪੱਕ ਗਿਆ, ਸੀਨਾ ਪੱਕ ਗਿਆ। ਜਲਦੀ ਕਰ ਦੋ ਭੈਣ, ਤੰਗ ਹੋ ਰਹੇ ਨੇ ਬਹੁਤ ਜ਼ਿਆਦਾ। ਨਹੀਂ ਹੋ ਰਿਹਾ, ਮੈਂ ਰੰਗ ਫੀਸ ਆਦਮੀ ਹੈਗੇ ਨੇ ਭੈਣ, ਕਰ ਦਿਓ। ਤੁਸੀਂ ਰੁਮਾਲ ਰੱਖ ਲਓ ਮੂੰਹ ਦੇ ਉੱਤੇ, ਤੁਸੀਂ ਕਰਾਈ ਜਾਓ, ਮੈਂ ਤੁਹਾਨੂੰ ਕੁਝ ਕਹਿ ਰਹੇ? ਹੱਦ ਹੋ ਗਈ। ਉਹ ਨਹੀਂ ਵਿਕੀ ਭਾਈ, ਮੈਂ ਕਦੋਂ ਕਹਿ ਰਿਹਾ? ਤੁਸੀਂ ਬਸ ਠੀਕ ਹੈ, ਉਹਨਾਂ ਨੂੰ ਸਮਝਾਓ ਕਿ ਉਹ ਤੂੰ ਪਾਗਲ ਤੇ ਨਹੀਂ ਹੋ ਰਿਹਾ? ਤੇਰਾ ਦਿਮਾਗ ਖਰਾਬ ਹੋ ਰਿਹਾ, ਤੈਨੂੰ ਨਿਸ਼ਾ ਹੀ ਆਈ ਜਾਂਦੀ ਯਾਰ। ਪਤਾ ਨਹੀਂ ਤੂੰ ਕਿਸੇ ਦੇ ਪੈਸੇ ਦੇਣੇ, ਤੈਨੂੰ ਉਹ ਯਾਦ ਕਰ ਰਿਹਾ। ਹੱਦ ਹੋ ਗਈ ਤੇਰੀ ਯਾਰ ਪੈਨਾਡੋਲ ਹੈ ਭਾਈ। ਉਹ ਯਾਰ ਪੈਨਾਡੋਲ ਇਹ ਸਲੂਨ ਆ ਜਾਂ ਮੈਡੀਕਲ ਸਟੋਰ ਆ? ਉਹ ਜਸ਼ਾਂਦੇ ਵਾਲੀ ਭੈਣ ਸ਼ਾਮ। ਅਬੇ ਪਤਾ ਨਹੀਂ ਕੀ ਖਾਦਾ ਤੂੰ, ਕਿਸ ਕਿਸਮ ਦੀ ਤੇਰੀ ਬਲਗਮ ਹੀ ਆਈ ਜਾਂਦੀ ਹੈ ਤੇਰੇ ਮੂੰਹ ਚੋਂ। ਅਗਲੇ ਦੇ ਮੂੰਹ ਤੋਂ ਸੁੱਟੀ ਜਾਂਦਾ ਤੂੰ। ਭਾਈ ਜਸ਼ਾਂਦੇ ਵਾਲੀ ਚਾਹ ਮਿਲ ਸਕਦੀ? ਉਹ ਜੁਸ਼ਾਂਦੇ ਵਾਲੀ ਚਾਹ, ਉਹ ਸਲੂਨ ਆ ਜੁਸ਼ਾਂਦੇ ਵਾਲੀ ਚਾਹ, ਹਿਕਮਤ ਦੀ ਦੁਕਾਨ ਨਹੀਂ ਹੈਗੀ। ਹੁਣ ਧਿਆਨ ਨਾਲ ਕਰੀਗਾ ਯਾਰ, ਇਹਨੂੰ ਟਿਸ਼ੂ ਤੇ ਖੁਦਾ ਦਾ ਨਾ ਜੇ। ਉਹ ਮਾਰ ਬੰਦਾ ਤੁਸੀਂ ਇੱਥੇ ਲੈ ਆਂਦਾ, ਪਤਾ ਨਹੀਂ ਹਸਪਤਾਲ ਆ ਗਿਆ ਮੈਂ ਗੱਡੀ ਕਰਾਉਣ। ਹੁਣ ਧਿਆਨ ਕਰੀ ਯਾਰ, ਟਿਸ਼ੂ ਦੇ ਉਹਨੂੰ ਯਾਰ। ਟਿਸ਼ੂ ਦੇਣਾ ਭਾਈ। ਬਦਤਮੀਜ਼ ਆਦਮੀ ਨਾ ਹੋਣ ਤੇ ਭਾਈ ਸਾਰਾ ਮੂਡ ਖਰਾਬ ਕਰਕੇ ਰੱਖ ਦਿੱਤਾ। ਮੂਡ ਭਾਜੀ, ਤੁਸੀਂ ਕਿਹੜਾ ਗਾਣੇ ਸੁਣ ਰਹੇ, ਕਟਿੰਗ ਕਰਾ ਰਹੇ ਹੋ? ਉਹ ਯਾਰ ਚੁੱਪ ਕਰਕੇ ਕਟਿੰਗ ਕਰਾ ਭਰਾ ਮੇਰੇ ਇਹਨਾਂ ਕੋਲ ਐਵੇਂ ਬਦਤਮੀਜ਼ੀ ਨਾ ਕੋਈ ਕਰਾ ਦੇ। ਬਿਮਾਰ ਰੂਹ ਹੈ ਤੂੰ। ਲੱਤਾ ਦਾ ਗਾਣਾ ਸੁਣ ਰਹੇ ਹੋ ਤੁਸੀਂ ਭਾਈ? ਤਬੀਅਤ ਖਰਾਬ ਹੋ ਗਈ, ਬਿਮਾਰ ਹੋ ਗਿਆ ਭਾਜੀ ਅਚਾਨਕ। ਜੇ ਹੁਣ ਤੂੰ ਨਿੱਛ ਮਾਰੀ ਨਾ, ਮੈਂ ਤੇਰੀਆਂ ਇਹੀ ਲੱਤਾਂ ਫੜ ਕੇ ਨਾ ਘੁਮਾ ਕੇ ਤੈਨੂੰ ਮੈਂ ਬਾਹਰ ਸੁੱਟਣਾ ਹੀ। ਆਰਾਮ ਦੱਸ ਦੇ ਆ, ਘਰ ਕੋ ਬਿਮਾਰ ਹੋਵੇ ਤਾਂ ਉਹਨੂੰ ਬਾਹਰ ਕੱਢ ਦੇਈਦਾ। ਉਹਨੂੰ ਸਮਝਾ ਯਾਰ, ਮੈਨੂੰ ਤੂੰ ਭਰਾ ਮੇਰੇ ਕਹੀ ਜਾਂਦਾ ਰਿਲੈਕਸ ਹੋ ਜਾ, ਰਿਲੈਕਸ ਹੋ ਜਾ। ਉਹ ਜਿਹੜਾ ਨਿੱਛਾ ਮਾਰਦਾ ਪਿਆ ਉਹਨੂੰ ਕਿਉਂ ਸਮਝਾਉਂਦਾ? ਉਹਨਾਂ ਨੂੰ ਪਤਾ ਰੱਖ, ਮੈਨੂੰ ਕਿੱਥੇ ਦੇਈ ਜਾਣਾ? ਆਪਣੀ ਜੇਬ ਵਿੱਚ ਪਾ। ਮੈਂ ਇਹਨਾਂ ਨੂੰ ਪੜਾ ਰਿਹਾ। ਇਹਨਾਂ ਨੂੰ ਫੜਾ ਰਿਹਾ ਤੂੰ? ਕਰੋ ਯਾਰ, ਮੈਨੂੰ ਫਾਰਗ ਕਰ ਦਿਓ, ਮੈਂ ਜਾਣਾ। ਓਏ ਉਹ ਤੈਨੂੰ ਸਮਝ ਨਹੀਂ ਆਉਂਦੀ ਓਏ? ਉਹ ਕਿਹਦਾ ਫਜ਼ੂਲ ਆਦਮੀ ਯਾਰ ਤੂੰ। ਭਾਈ ਮੈਨੂੰ ਘਰ ਛੱਡੋ। ਹੁਣ ਨਾ ਮੇਰੇ ਮੂੰਹ ਕਰਕੇ ਨਿੱਛ ਮਾਰੀ, ਮੈਂ ਤੈਨੂੰ ਕਹਿ ਤਾ ਹੀ। ਭਾਜੀ ਮੈਨੂੰ ਘਰ ਛੱਡੋ, ਮੇਰੀ ਤਬੀਅਤ ਨਹੀਂ ਠੀਕ। ਉੱਥੋਂ 112 ਬੁਲਾ ਲਾ, ਟੈ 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 ਕਰਕੇ ਤੈਨੂੰ ਲੈ ਜਾ।
ਉਹ ਭਾਜੀ ਤੁਸੀਂ ਵੀ ਉਹਦੇ ਨਾਲ ਰਲ ਕੇ ਉੱਥੇ ਕਟਿੰਗ ਕਰੋ, ਉਹਦੀ ਤਬੀਅਤ ਨਹੀਂ ਠੀਕ ਤੇ ਅਗਲੇ ਦੇ ਮੂੰਹ ਤੇ ਨਿਸ਼ਾ ਮਾਰਨਾ, ਅਗਲਾ ਵੀ ਬਿਮਾਰ ਹੋ ਗਿਆ ਯਾਰ, ਰੰਗ ਪੀਲਾ ਹੋ ਗਿਆ, ਜਰਗਾਨ ਹੋ ਗਿਆ ਉਹਨੂੰ। ਅਚਾਨਕ ਭਾਈ ਇੱਥੇ ਆ ਗਏ, ਪਤਾ ਨਹੀਂ ਏਸੀ ਤੇਜ਼ ਆ ਤੁਹਾਡਾ। ਤਬੀਅਤ ਤਾਂ ਰਾਤੀ ਥੋੜੀ ਜਿਹੀ ਖਰਾਬ ਸੀ, ਇੱਥੇ ਆ ਕੇ ਜ਼ਿਆਦਾ ਹੋ ਗਈ। ਤਬੀਅਤ ਖਰਾਬ ਸੀ ਤੇਰੀ, ਹਾਂਜੀ ਦਵਾਈ ਨਹੀਂ ਲਈ ਤੇ ਵਾਲ ਕਟਾਉਣ ਆ ਗਿਆ। ਉਹ ਭਾਜੀ ਹੱਥ ਤੇਜ਼ ਚਲਾਓ ਜੀ, ਮੇਰਾ ਕੰਮ ਕਰੋ, ਮੈਂ ਤੇ ਜਾਵਾਂ। ਇਹ ਪਤਾ ਨਹੀਂ ਕਿੱਥੋਂ ਆ ਜਾਂਦਾ। ਓਏ ਤੈਨੂੰ ਸਮਝ ਕਿਉਂ ਨਹੀਂ ਆਉਂਦੀ? ਆ ਫੜ, ਆ ਹੋਰ ਦਾ ਫੜ, ਆ ਟਿਸ਼ੂ ਫੜ, ਇਹਨਾਂ ਨੂੰ ਮੂੰਹ ਦੇ ਅੱਗੇ ਰੱਖ ਓਏ, ਮੂੰਹ ਦੇ ਅੱਗੇ ਰੱਖ ਇਹਨਾਂ ਨੂੰ। ਭਾਈ ਜਦੋਂ ਨੇਛਾ ਮੈਨੂੰ ਦੱਸ ਦੋ, ਮੈਂ ਮੂੰਹ ਅੱਗੇ ਰੱਖ ਲਾਂ। ਇਹਦੇ ਮੂੰਹ ਤੇ ਛਿੱਕੂ ਚੜਾ ਜਦੋਂ ਨੇਛਾ ਵੇ। ਮੈਂ ਹੋਰ ਤੈਨੂੰ ਤੂੰ ਨਿਛ ਉਹ ਭਲਾ ਲਾ ਇਹਨੂੰ, ਮੈਨੂੰ ਪੜਾਈ ਜਾਂਦਾ ਉੱਥੇ ਰੱਖ ਕੋ। ਭਾਈ ਮੈਨੂੰ ਘਰ ਛੱਡੋ, ਮੇਰੀ ਤਬੀਅਤ ਨਹੀਂ ਠੀਕ। ਉਹ ਯਾਰ ਤੈਨੂੰ ਤੂੰ ਇੱਥੇ ਕਟਿੰਗ ਕਰਾਉਣ ਆਇਆ ਵਾ ਕਿ ਸਹੁਰੇ ਵੀ ਆਇਆ ਵਾ, ਉਹ ਤੈਨੂੰ ਘਰ ਛੱਡਣ ਵੀ ਜਾਣਗੇ। ਉਹ ਯਾਰ ਮੈਂ ਕੀ ਉਹਨੂੰ ਨਹੀਂ ਸਮਝਾਉਂਦਾ, ਮੈਨੂੰ ਕਹੀ ਜਾਂਦਾ ਭਾਜੀ ਹੌਲੀ ਬੋਲੋ ਹੌਲੀ ਬੋਲੋ। ਹੁਣ ਨਾ ਮੇਰੇ ਨਾਲ ਮੂੰਹ ਕਰਕੇ ਨਿਛ ਮਾਰੀਓ, ਮੈਂ ਤੈਨੂੰ ਕਹਿਤਾ ਹੀ, ਮੈਂ ਤੇਰੇ ਦੰਦ ਕਰ ਦਿਆਂਗਾ ਤਾਰੇ। ਟਿਸ਼ੂ ਦੇਣਾ ਭਾਈ? ਉਹ ਮੇਰੇ ਕੋਲ ਟਿਸ਼ੂ ਇੰਨਾ ਹੀ ਸਾਨੂੰ ਉੱਥੋਂ ਲੈ ਨਾ ਕਰੋ, ਟਿਸ਼ੂ ਦੇ ਇਹਨੂੰ। ਮੈਂ ਨਹੀਂ ਆਪਣਾ ਟੈਂਸੀ ਕੋ ਮਾਂ ਤੇਰੇ ਮੈਂ ਤੇਰੀਆਂ ਨਾਸਾਂ ਕੱਢ ਲੈਣੀਆਂ, ਮੈਂ ਤੈਨੂੰ ਦੱਸ ਦਿੱਤਾ ਹੀ। ਤੈਨੂੰ ਨਿਛਾ ਨਹੀਂ, ਉਹ ਪਰਾਂ ਮੂੰਹ ਕਰਕੇ ਗਿਆ ਉਹਨੇ ਮਾਰਦਾ ਤੂੰ ਨਿਛ। ਭਾਈ ਪਾਸਾ ਪਰਤ ਨਹੀਂ ਹੈ? ਪਾਸਾ ਪਰਤ ਲਈਏ ਕਿੱਦਾਂ? ਆਏ ਹੁਣ ਨਾ ਮੇਰੇ ਨਾਲ ਮੂੰਹ ਕਰੀ ਗਿਆ, ਮੈਂ ਤੈਨੂੰ ਕਹਿ ਦਿੱਤਾ ਹੀ। ਭਾਈ ਜਦੋਂ ਜ਼ੋਰ ਲੱਗਦਾ ਨਾ ਮੇਰੀ ਧੌਣ ਮੁੜ ਜ਼ੋਰ ਜਾਂਦੀ। ਕਿਉਂ ਲਾਉਣਾ ਵਾ? ਮੇਰੀ ਧੌਣ ਮੁੜ ਜਾਂਦੀ ਜਦੋਂ ਮੈਂ ਜ਼ੋਰ ਲਾਉਣਾ ਭਾਈ। ਸਾਈਕਲ ਚਲਾਉਂਦੇ ਆ ਤੂੰ ਜ਼ੋਰ ਲਾਉਂਦੇ ਆ, ਧੌਣ ਮੁੜ ਜਾਂਦੀ ਏ। ਅਰੇ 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 ਮੇਰੀ ਤਬੀਅਤ ਅੱਜ ਹੀ ਖਰਾਬ ਹੋਣੀ ਸੀ। ਹੁਣ ਤੇਰੀ ਨਿਛ ਆਵੇ ਸਹੀ, ਜਿਹੜੀ ਮੈਂ ਤੇਰੀ ਤਬੀਅਤ ਹੁਣ ਖਰਾਬ ਕਰਾਂਗਾ ਨਾ, ਤੈਨੂੰ ਲੱਗ ਪਤਾ ਜਾਏਗਾ। ਤਬੀਅਤ ਖਰਾਬ ਹੋਣੀ ਸੀ, ਮੈਨੂੰ ਵੀ ਅੱਜ ਹੀ ਪਾਗਲ ਦੇ ਮੱਥੇ ਲੱਗਣਾ ਸੀ। ਭਾਜੀ ਤੁਹਾਡਾ ਵੀ ਹੱਥ ਨਹੀਂ ਚੱਲਣ ਡਿਆ, ਤੁਸੀਂ ਵੀ ਤੇਜ਼ ਚਲਾਓ, ਇਹ ਬਿਮਾਰੀ ਤੋਂ ਮੈਨੂੰ ਦੂਰ ਕਰ ਦਿਓ। ਭਾਜੀ ਕਾਵਾ ਮਿਲ ਸਕਦਾ ਇਸ ਟਾਈਮ? ਕਾਵਾ ਲੈਮਨ ਪਾ ਕੇ ਭਾਜੀ ਜਰਾ ਮਿਹਰਬਾਨੀ। ਉਹ ਤੂੰ ਕੋਟੇ ਹਜ਼ਾਰੇ ਹੋਟਲ ਤੇ ਆਇਆ, ਤੈਨੂੰ ਕਾਵਾ ਵੀ ਦਿਓ ਹੈ? ਉਹ ਕੈਦ ਕੱਟ ਕੇ ਆਇਆ। ਸੌਰੀ ਭਾਜੀ, ਮਾਫੀ। ਕਦੀ ਜੁਸ਼ਾਂਦਾ ਮੰਗੀ ਜਾਂਦਾ, ਕਦੀ ਕੁਝ ਮੰਗੀ ਜਾ। ਮੂੰਹ ਪਰਾਂ ਰੱਖ, ਤੇਰੇ ਮੂੰਹ 'ਚ ਜਰਾਸੀ ਮਾਰਦੇ ਬਾਹਰ। ਵੇਖ ਨਾ ਵੇਖ ਨਾ ਕੀ ਆ। ਅੱਛਾ ਭਾਈ, ਸਮਝ ਨਹੀਂ ਆਉਂਦੀ ਹੈ, ਨਿਸ਼ਾ ਮਾਰੀ ਜਾਂਦਾ। ਨਹੀਂ ਹੁਣ ਪਤਾ ਨਹੀਂ ਮਾਂ ਪਿਓ ਨੇ ਤਮੀਜ਼ ਹੀ ਸਿਖਾਈ ਇਹਨਾਂ ਨੂੰ। ਥੋੜਾ ਆਰਾਮ ਆ ਮੈਨੂੰ ਲੱਗਦਾ ਹੁਣ। ਚਲੋ ਸ਼ੁਕਰ ਹੈ। ਅਰੇ ਉਹ ਤੈਨੂੰ ਸਮਝ ਕਿਉਂ ਨਹੀਂ ਆਉਂਦੀ ਹੈ? ਭਾਜੀ ਰਹਿਣ ਦਿਓ, ਕਟਿੰਗ ਮੈਂ ਘਰੋਂ ਕਰਾ ਲਾਂਗਾ। ਤੈਨੂੰ ਮੌਤ ਦਾ ਫਰਿਸ਼ਤਾ ਯਾਦ ਕਰਨ ਡਿਆ, ਤੈਨੂੰ ਜਿਹੜੀਆਂ ਨਿਸ਼ਾਨ ਡਈਆਂ ਨੇ, ਤੈਨੂੰ ਹੋਰ ਕੁਝ ਵੀ ਨਹੀਂ ਹੋਣ ਡਿਆ। ਸਮਝਿਆ ਮੇਰੀ ਗੱਲ ਨੂੰ? ਜੇ ਹੁਣ ਤੈਨੂੰ ਮੈਂ ਆਖਰੀ ਵਾਰੀ ਸਮਝਾਉਣ ਡਿਆ, ਜੇ ਹੁਣ ਤੋਂ ਮੈਨੂੰ ਨਿਛ ਮਾਰੀ ਨਾ ਮੇਰੇ ਮੂੰਹ ਕਰਕੇ, ਹਾਂਜੀ ਹਾਂਜੀ, ਉਹ ਮੂੰਹ ਪਰਾਂ ਰੱਖ, ਹਵਾ ਆਉਂਦੀ ਆ, ਮੈਨੂੰ ਵੀ ਬਿਮਾਰ ਕਰਨਾ ਹੀ। ਜੇ ਹੁਣ ਤੂੰ ਹੋਰ ਉਹ ਬਿਮਾਰੀਆਂ ਫੈਲਦੀਆਂ ਭਰਾ ਮੇਰੇ, ਤੈਨੂੰ ਕਿਉਂ ਨਹੀਂ ਸਮਝ ਆਉਂਦੀ ਇਸ ਗੱਲ ਦੀ? ਤਬੀਅਤ ਨਹੀਂ ਠੀਕ। ਅੰਬਾਸਾ ਕਰੋਨੇ ਤੋਂ ਜਾਨ ਛੁੱਟੀ ਹੈ, ਇਹਨਾਂ ਵਜ੍ਹਾ ਤੋਂ ਕਰੋਨਾ ਫੈਲਿਆ। ਤੂੰ ਵੀ ਉਹੀ ਕੰਮ ਕਰਨਾ ਪਿਆ ਯਾਰ। ਪਰ ਮੈਂ ਤੇਰੇ ਜੁੱਤੀ ਮਾਰ ਦੇਣੀ ਲਾ ਕੇ। ਹੁਣ ਨਾ ਕਰੀ ਮੇਰੇ ਨਾਲ ਕੋਈ ਕੰਮ। ਫੜਾ ਯਾਰ ਇਹਨੂੰ ਟਿਸ਼ੂ, ਅੱਬਲ ਗਿਆ ਨੂੰ ਪੂਰਾ ਹੀ ਫੜਾ ਦੇ, ਇਹਦਾ ਮੂੰਹ ਖੋਲ ਕੇ ਤੇ ਵਿੱਚ ਦੇ ਦੇ। ਭਾਈ ਰੱਖੋ ਭਾਈ, ਪੜਨਾ ਭਾਈ। ਉਹ ਮੈਨੂੰ ਕਿਉਂ ਫੜਾਈ ਜਾਂਦਾ? ਮੈਂ ਤੈਨੂੰ ਕੀ ਨਾ ਆਪਣੇ ਕੋਲ ਆ ਟਿਸ਼ੂ, ਥੁੱਕਾ ਵੀ ਮੇਰੇ ਤੇ, ਨਿਸ਼ਾਨ ਵੀ ਮੇਰੇ ਤੇ ਟਿਸ਼ੂ ਵੀ ਮੈਨੂੰ। ਜਲਦੀ ਕਰ ਦੋ ਭਾਈ, ਮੈਂ ਘਰ ਜਾਣਾ। ਉਹ ਬੰਦਾ ਐਨੀ ਦੇਰ 'ਚ ਉੱਠ ਜਾਈਦਾ, ਕਟਿੰਗ ਨਹੀਂ ਕਰਾਈ ਦੀ, ਨਿਕਲ ਜਾਈਦਾ ਹੁੰਦਾ।
ਬਿਮਾਰ ਬੰਦੇ ਨਾਲ ਇੰਜ ਨਹੀਂ ਕਰੀਦਾ ਹੁੰਦਾ ਭਾਜੀ। ਬਿਮਾਰ ਮੈਂ ਤੈਨੂੰ ਕੀਤਾ, ਤੂੰ ਮੈਨੂੰ ਕਰਨ ਲੱਗਾ ਬਿਮਾਰ। ਓਏ ਉਹ ਮੂੰਹ ਪਰ ਕਰ, ਮੂੰਹ ਪਰ। ਮੈਂ ਤੇਰੇ ਨਾ ਉਹ ਤੋਂ ਚੁੰਮਟੀ ਦੇ ਮੈਂ ਤੇ ਨਾਸਾਂ ਦੇ ਵਾਲ ਖਿਚਾਵਾਂ ਇਹਨੂੰ ਦੋ। ਓਏ ਮੂੰਹ ਪਰਾ ਕਰ ਲਾ, ਮੈਂ ਤੈਨੂੰ ਇੱਥੇ ਫਸ ਗਿਆ ਮੈਂ। ਉਹਨੂੰ ਨਹੀਂ ਸਮਝਾਉਂਦਾ, ਤੂੰ ਮੈਨੂੰ ਕਹੀ ਜਾਂਦਾ ਕੈਂਚੀ ਵੱਜੇਗੀ ਭਾਈ ਇੱਧਰ ਲੈ। ਚੰਗਾ ਤੇਰੀ ਵਾਹ ਪਿੱਛੋਂ ਲੀਕ ਹੋ ਜਾ ਤੇ ਤੈਨੂੰ ਨਿਛ ਨਹੀਂ ਆਏਗੀ। ਮੈਂ ਚਾਹਨਾ ਤੈਨੂੰ ਪਿੱਛੇ ਕੈਂਚੀ ਵੱਜੇ। ਬਸ 2 ਮਿੰਟ, ਉਹ ਅੱਗੋਂ 2 ਮਿੰਟ ਮੈਨੂੰ ਕਹੀ ਜਾਂਦਾ। ਜਲਦੀ ਕਰ ਦੋ ਭਾਈ। ਇਹੋ ਜਿਹੇ ਕਸਟਮਰਾਂ ਦੀ ਘਰ ਜਾ ਕੇ ਕਟਿੰਗ ਕਰਿਆ ਕਰੋ, ਉੱਥੇ ਨਿਛਾ ਮਾਰੀ ਜਾਣ। ਤੁਸੀਂ ਅੱਜ ਨਹੀਂ ਸੀ ਆਉਣਾ ਭਾਈ, ਤੁਹਾਨੂੰ ਪਤਾ ਮੇਰੀ ਤਬੀਅਤ ਖਰਾਬ। ਉਹ ਮੈਨੂੰ ਕੀ ਪਤਾ ਵਾ, ਤੂੰ ਮੇਰਾ ਰਿਸ਼ਤੇਦਾਰ ਆ ਕਿ ਮੈਨੂੰ ਪਤਾ ਸੀ ਕਿ ਤੇਰੀ ਤਬੀਅਤ ਖਰਾਬ ਹੈ ਤੇ ਮੈਂ ਅੱਜ ਨਾ ਆਵਾਂ। ਹੈਂ ਵੜਦੇ ਪਹਿਲੇ ਵੇਖ। ਮੈਨੂੰ ਪਤਾ ਤੂੰ ਬਿਜਲੀ ਦਾ ਬਿੱਲ ਆ ਕਿ ਤੈਨੂੰ ਵੇਖਾਂ ਤੇ ਮੈਂ ਉੱਥੇ ਜਾਵਾਂ ਹੀ ਨਾ ਕਿ ਅੱਗੇ ਬਿਜਲੀ ਦਾ ਬਿੱਲ ਬੈਠਾ ਵਾ। ਭਾਈ ਅਵਾਮੀ ਜਗ੍ਹਾ ਵਾ, ਕੁਛ ਵੀ ਹੋ ਸਕਦਾ ਕਿਸੇ ਬੰਦੇ ਨੂੰ। ਉਹ ਵਾਮੀ ਜਗ੍ਹਾ ਤੇ ਮੈਂ ਨਿਛਾ ਕਿਸੇ ਦੇ ਮੂੰਹ ਤੇ ਮਾਰਦਿਆਂ ਨਹੀਂ ਬੰਦਿਆਂ ਨੂੰ। ਇੱਕ ਬੈਂਕ ਜਾਓ ਤੇ ਉੱਥੇ ਕੋਈ ਬਿਮਾਰ ਹੋਵੇ ਤੇ ਬੰਦੇ ਬਾਹਰ ਕੱਢ ਦਿੰਦੇ। ਬੰਦੇ ਬਾਹਰ ਕੱਢ ਦਿੰਦੇ ਆ, ਮੇਰੇ ਜੇ ਬਦਤਮੀਜ਼ ਨੂੰ ਕੱਢ ਦਿੰਦੇ ਆ। ਓਏ ਫੜਾ ਦਾ ਮਾਰੀ ਨਾ ਨਾਸਾ ਚ ਕੈਂਚੀ ਤੇ ਛੱਡ ਦਿਓ ਤੁਸੀਂ। ਨਹੀਂ ਹੁਣ ਠੀਕ ਹੈ, ਹੁਣ ਮਾਰਨੇ ਸੀ ਤੂੰ ਮੇਰੇ ਨਾਲ ਕਰਕੇ। ਚੱਲ ਨਾ ਹੋਵੇ ਤੇ ਛੱਡ ਦੋ ਛੱਡ। ਚਲੋ ਭਾਜੀ ਤੁਸੀਂ ਇਹ ਵੇਖੋ ਕਟਿੰਗ ਕਰੋ, ਮੈਂ ਜਾਵਾਂ, ਇਹਨੇ ਨਹੀਂ ਜੇ ਜਾਣਾ ਇੱਥੋਂ। ਚਲੋ। ਔਰ ਤੈਨੂੰ ਸਮਝ ਕਿਉਂ ਨਹੀਂ ਆਉਂਦੀ ਇਸ ਗੱਲ ਦੀ? ਮੈਂ ਤੇਰੀਆਂ ਨਾਸਾਂ ਕਿਤੇ ਲੈਣੀਆਂ, ਮੈਂ ਤੈਨੂੰ ਕਿਹੜੇ ਹੁਣ ਕਿੱਥੇ ਕਿੱਦਾਂ ਦੇ ਨਾਸਾਂ ਅੱਛੇ ਵਰਤੀ ਨਾਸਾਂ ਜਿਹੜੀਆਂ ਮੈਂ ਤੇਰੀਆਂ ਨਿੱਛਾ ਜਿਹੜੀਆਂ ਵੱਜਦੀਆਂ ਨਾ ਮੈਂ ਖਿੱਚ ਦੇਣੀਆਂ ਇੱਥੋਂ। ਹੁਣ ਮੇਰੇ ਨਿੱਛ ਮਾਰਦਾ ਰਹੇ ਤੂੰ ਇਹ ਤੇ ਤੂੰ ਕਿਉਂ ਨਹੀਂ ਸਮਝਾਉਂਦਾ? ਤੂੰ ਅਕਸਰ ਕਹੀ ਜਾਣਾ ਚੁੱਪ ਕਰ ਜਾ ਭਾਜੀ, ਚੁੱਪ ਕਰ ਜਾ। ਮੈਂ ਤੇਰੇ ਐਨੇ ਨਾਸਾਂ ਨੂੰ ਪਾ ਕੇ ਨਾ ਖਿੱਚਦਾ ਨਹੀਂ। ਹੁਣ ਮੈਨੂੰ ਮੇਰੇ ਨਿੱਛ ਮਾਰੀ ਤੇ ਬਿਮਾਰ ਕਰ ਦਿੱਤਾ ਤਾਂ ਮੈਨੂੰ। ਬਿਮਾਰ ਆ ਗਿਆ, ਹਸਪਤਾਲੋਂ ਚੁੱਕ ਕੇ ਲਿਆਂਦਾ ਇਹਨੂੰ। ਇਹਨੂੰ ICU 'ਚ ਦਾਖਲ ਕਰਾਓ ਚਵਲ ਨੂੰ। ਉਹ ਭਾਜੀ ਤੁਸੀਂ ਤਾਂ ਕਰ ਦਿਓ ਮੇਰੀ, ਮੈਂ ਤੇ ਜਾਵਾਂ। ਉਹਨੂੰ ਜਲਦੀ ਹੈਗੀ ਭਾਜੀ, ਕਰ ਦਿਓ। ਕਰੋ ਭਾਜੀ, ਕਰ ਦੋ ਭਾਜੀ, ਇਹਦੀ ਕਰ ਦਿਓ ਪਹਿਲੇ। ਸਾਰੇ ਗਾਹਕ ਛੱਡ ਦਿਓ, ਪਹਿਲੇ ਇਹਦੀ ਕਟਿੰਗ ਕਰ ਦਿਓ ਇਕੱਲੇ ਦੀ। ਮੇਰੀ ਕਟਿੰਗ ਰਹਿੰਦੇ ਤੂੰ ਵਾਰੀ ਵਾਰੀ ਸਾਰੇ ਗਾਹਕਾਂ ਦੀਆਂ ਕੁਰਸੀਆਂ ਤੇ ਜਾ ਕੇ ਉਹਨਾਂ ਦੇ ਮੂੰਹ ਤੇ ਨਿੱਛਾ ਮਾਰ ਕੇ ਸ਼ੇਵ ਨਰਮ ਕਰ ਦੇ। ਉਹ ਸ਼ੇਵ ਕਰੀ ਜਾਣਗੇ। ਗੱਲਾਂ ਤੈਨੂੰ ਬੜੀਆਂ ਆਉਂਦੀਆਂ ਇੱਥੇ। ਤੇਰਾ ਨਾ ਡਿਟੋਲ ਆ, ਐਡਾ ਸਾਫ ਸੁਥਰਾ ਬੰਦਾ ਤੂੰ। ਤੇਰਾ ਨਾ ਬਹੁਤ ਬਕਰਾ ਨਿੱਛਾ ਮਾਰੀ ਜਾਂਦਾ। ਹੈਂ ਮੈਨੂੰ ਮੱਥੇ ਨਾਲ ਤੈਨੂੰ ਤੇ ਨਿਸ਼ਾਨ ਲੱਗਣ ਨਾ ਹੋਵੇ, ਘਰ ਨਾ ਵੜੀ, ਆਪਣੇ ਖਾਨਦਾਨ ਛੱਡ ਦੇ, ਆਪਣਾ ਘਰ ਛੱਡ ਦੇ। ਮੈਂ ਦਵਾਈ ਲਾਂਗਾ, ਮਾਸਕ ਲਾਵਾਂਗਾ, ਕਿਸੇ ਦੇ ਸਾਹਮਣੇ ਨਹੀਂ ਆਂਗਾ। ਤੇਰੇ ਹਰ ਬਦਤਮੀਜ਼ ਆਦਮੀ ਨਹੀਂ ਆ। ਓਏ ਤਮੀਜ਼ ਕਰੀਏ ਐਸੇ ਮਾਰ ਮਾਰਚ ਹੋਈ ਨਾ। ਮੈਂ ਤੈਨੂੰ ਕਹਿ ਮੈਂ ਤਮੀਜ਼ ਤੇਰੀ ਨਾਸਾ ਖਿੱਚ ਦੇਣੀ ਮੈਨੂੰ ਨਾਸੇ ਤੇ। ਮੇਰੇ ਨਾਲ ਹੁਣ ਨਿੱਛ ਮਾਰੀ ਤੂੰ ਤੇ। ਨੱਕ 'ਚ ਖਾਰਿਸ਼ ਹੋਈ ਸੀ ਭਾਈ। ਖਾਰਿਸ਼ ਹੋ ਰਹੀ ਸੀ? ਤੁਸੀਂ ਪਾਗਲ ਸਮਝਿਆ ਮੈਨੂੰ, ਬੇਵਕੂਫ ਸਮਝਿਆ ਨਾ ਤੁਸੀਂ ਮੈਨੂੰ। ਭਾਜੀ ਕੰਨ ਕੱਟਿਆ। ਉਹ ਲੈ ਕੰਨ ਧੱਕੇ ਨਾਲ ਕੱਟਿਆ ਰਹਿਣਾ, ਤੂੰ ਵੀ ਉਹਦੇ ਨਾਲ ਦਾ ਹੀ ਹੋ ਗਿਆ ਭਾਈ। ਮੈਨੇ ਮੇਰਾ ਵੀ ਕਟਾਉਣਾ ਨਾਲ ਆਪਣਾ ਤੇ ਕੱਟੇ। ਤੇਰਾ ਮੈਂ ਨੱਕ ਕੱਟਣਾ ਹੀ, ਨੱਕ ਜਿੱਥੋਂ ਤੂੰ ਥੁੱਕਾ ਸੁੱਟਦਾ ਹੌਸਾ ਕਰਕੇ ਮੇਰੇ ਤੇ। ਹੁਣ ਆਖਰੀ ਵਾਰੀ ਤੈਨੂੰ ਮੈਂ ਕਿਹਾ ਤੇਰੀ ਹੁਣ ਨਾ ਮੇਰੇ ਤੇ ਨਿੱਛ ਮਾਰੀ। ਨਹੀਂ ਆ Ah, shit!